ਸੋ ਦੋਸਤੋ, ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਕੈਨੇਡਾ ਐਂਡ ਇੱਕ ਮੈਰਿਡ ਕਪਲ ਹੈਗੇ ਹੋ ਅਤੇ ਸਪਾਊਸ ਦਾ ਸਟੱਡੀ ਵੀਜ਼ਾ ਐਂਡ ਓਪਨ ਵਰਕਮੈਂਟ ਇਕੱਠੇ ਅਪਲਾਈ ਕਰਨਾ ਚਾਹੁੰਦੇ ਹੋ, ਸੇ ਉਹ ਗਲਤੀ ਨਾ ਕਰੋ ਜਿਹੜੇ ਕਿ ਬਹੁਤ ਸਾਰੇ ਕਪਲ ਕਰਦੇ ਆ। ਉਹ ਆਪਣਾ ਸਟੱਡੀ ਵੀਜ਼ਾ ਸੈਪਰੇਟ ਅਪਲਾਈ ਕਰਦੇ ਆ ਅਤੇ ਓਪਨ ਵਰਕਮੈਂਟ ਸੈਪਰੇਟ ਅਪਲਾਈ ਕਰਦੇ ਆ। ਬਟ ਅੰਡਰ ਨਿਊ ਰੂਲਸ ਤੁਸੀਂ ਇਹ ਸਮਝਦਾਰੀ ਦਿਖਾ ਸਕਦੇ ਹੋ, ਜਿਵੇਂ ਕਿ ਇਹ ਸਾਰੇ ਕਪਲਸ ਨੇ ਇਕੱਠੇ ਹੀ ਆਪਣਾ ਸਟੱਡੀ ਵੀਜ਼ਾ ਅਤੇ ਓਪਨ ਵਰਕਮੈਂਟ ਅਪਲਾਈ ਕੀਤਾ ਸੀ, ਜਿਵੇਂ ਕਿ ਅਮਨਪ੍ਰੀਤ ਕੌਰ, ਮਨਪ੍ਰੀਤ ਸਿੰਘ, ਰੀਟਾ ਮੱਟੂ ਅਤੇ ਰਾਜੇਸ਼, ਨਵਨੀਤ ਕੌਰ ਅਤੇ ਚੰਦਨ ਕੁਮਾਰ, ਅਤੇ ਵੰਦਨਾ ਮਾਗੋ ਅਤੇ ਸੌਰਵ ਮਾਗੋ, ਜਿਹੜੇ ਕਿ ਦੇਹਰਾਦੂਨ ਤੋਂ ਆਏ ਸੀਗੇ। ਸੋ ਇਹਨਾਂ ਨੇ ਇਹ ਸਮਝਦਾਰੀ ਦਿਖਾਈ ਸੀਗੀ ਕਿ ਆਪਣਾ ਸਟੱਡੀ ਵੀਜ਼ਾ ਅਤੇ ਓਪਨ ਵਰਕਮੈਂਟ ਇਕੱਠੇ ਹੀ ਅਪਲਾਈ ਕੀਤਾ ਸੀਗਾ ਅਤੇ ਇਕੱਠੇ ਹੀ ਕੈਨੇਡਾ ਟਰੈਵਲ ਕੀਤਾ ਸੀਗਾ। ਅਤੇ ਜੇ ਤੁਸੀਂ ਵੀ ਅਪਲਾਈ ਕਰਨਾ ਚਾਹੁੰਦੇ ਹੋ ਆਪਣਾ ਸਟੱਡੀ ਵੀਜ਼ਾ ਅਤੇ ਸਪਾਊਸ ਓਪਨ ਵਰਕਮੈਂਟ ਇਕੱਠੇ ਹੀ ਫੋਰ ਦਾ ਨੈਕਸਟ ਇਨਟੇਕ, ਜਿਹੜਾ ਕਿ ਹੈਗਾ ਜਨਵਰੀ 2025, ਸੋ ਅੱਜ ਹੀ ਕੰਟੈਕਟ ਕਰੋ ਦਾ ਇਮੀਗ੍ਰੇਸ਼ਨ ਲਾਊਂਜ ਨੂੰ ਦਿੱਤੇ ਹੋਏ ਨੰਬਰਾਂ 'ਤੇ, ਅਤੇ ਤੁਹਾਡਾ ਜਿਹੜਾ ਸਟੱਡੀ ਵੀਜ਼ਾ ਐਂਡ ਸਪਾਊਸ ਦਾ ਓਪਨ ਵਰਕਮੈਂਟ ਇਕੱਠੇ ਹੀ ਅਪਲਾਈ ਕੀਤਾ ਜਾਏਗਾ ਅਤੇ ਤੁਸੀਂ ਇਕੱਠੇ ਹੀ ਕੈਨੇਡਾ ਟਰੈਵਲ ਕਰੋਗੇ।